ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ ਸਾਂਝਾ ਟੀਵੀ। ਮੈਂ ਹਾਂ ਤੁਹਾਡੇ ਨਾਲ ਪ੍ਰਵਾਨੀ ਅਨੇਜਾ ਤੇ ਇਸ ਬੁਲੇਟਿਨ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਬੁਲੇਟਿਨ ਸਪਾਂਸਰ ਕੀਤਾ BNB ਟਰਸਟ ਕੰਪਨੀ ਨੇ। ਮੁੱਖ ਖਬਰਾਂ ਵੱਲ ਰੁਕ ਕਰਨ ਤੋਂ ਪਹਿਲਾਂ ਇੱਕ ਨਜ਼ਰ ਖਾਸ ਸੁਰਖੀਆਂ ਤੇ। ਪ੍ਰਧਾਨ ਮੰਤਰੀ ਜਸਟਿਨ ਟਰੂਡੋ ਅੱਜ ਹੋਣਗੇ ਰਵਾਨਾ, 10 ਰੋਜ਼ਾ ਵਿਦੇਸ਼ ਦੌਰੇ ਲਈ ਹੋਣਗੇ ਰਵਾਨਾ। NDP ਆਗੂ ਜਗਮੀਤ ਸਿੰਘ ਦਾ ਬਿਆਨ, ਪਾਈਪਲਾਈਨ ਮੁੱਦੇ ਤੇ ਲਿਬਰਲ ਸੇ ਵਿਨਿਆ ਨਿਸ਼ਾਨਾ। ਵਿੱਤ ਮੰਤਰੀ ਬਿਲ ਮੋਰਨਿਓ ਨੇ ਦਿੱਤੀ ਸਫਾਈ, ਪਾਈਪਲਾਈਨ ਮੁੱਦੇ ਨੂੰ ਲੈ ਕੇ ਗੰਭੀਰ। सीरिया मुद्दे ते अमरीका सख्त पर हजे नहीं लेता कोई फैसला, व्हाइट हाउस। यूएनओ सुरक्षा काउंसिल विच मते नहीं होए पास, सीरिया मुद्दे ते पेश किए गए मते। ਹੁਣ ਰੁਕ ਕਰਦੇ ਹਾਂ ਮੁੱਖ ਖਬਰਾਂ ਵੱਲ ਤੇ ਲੱਗਦਾ ਹੈ ਕਿ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਆਪਣੀ ਚੀਨ ਤੇ ਭਾਰਤ ਦੌਰੇ ਦੌਰਾਨ ਹੋਈ ਨੁਕਤਾਚੀਨੀ ਵਾਲਾ ਸਫਾ ਪਲਟਾਉਣਾ ਚਾਹੁੰਦੇ ਹਨ ਤੇ ਕੈਨੇਡਾ ਲਈ ਨਵੇਂ ਭਾਈਵਾਲ ਜੁਟਾਉਣ ਵਾਸਤੇ ਉਹ ਵੀਰਵਾਰ ਤੋਂ 10 ਰੋਜ਼ਾ ਵਿਦੇਸ਼ ਦੌਰੇ ਲਈ ਜਾ ਰਹੇ ਹਨ। ਇਸ ਦੌਰਾਨ ਉਹ ਦੋ ਅਹਿਮ ਕੌਮਾਂਤਰੀ ਸਿਖਰ ਵਾਰਤਾਵਾਂ ਵਿੱਚ ਹਿੱਸਾ ਲੈਣਗੇ ਤੇ ਦੁਨੀਆ ਭਰ ਤੋਂ ਆਏ ਆਗੂਆਂ ਨਾਲ ਮੁਲਾਕਾਤ ਕਰਨਗੇ। ਪੈਰੂ ਵਿੱਚ ਹੋਣ ਜਾ ਰਹੀ 8ਵੀਂ ਸਮਿਟ ਆਫ ਦਾ ਅਮਰੀਕਾਸ ਨਾਲ ਟਰੂਡੋ ਆਪਣੇ ਇਸ ਦੌਰੇ ਦੀ ਸ਼ੁਰੂਆਤ ਕਰਨਗੇ। ਇਹ ਸਿਖਰ ਵਾਰਤਾ ਹਰ 4 ਸਾਲਾਂ ਵਿੱਚ ਇੱਕ ਵਾਰ ਹੁੰਦੀ ਹੈ ਤੇ ਇਸ ਵਿੱਚ 30 ਦੇਸ਼ਾਂ ਦੇ ਆਗੂ ਹਿੱਸਾ ਲੈਂਦੇ ਹਨ। ਇਹ ਵੀ ਕਿਆਸ ਲਾਏ ਜਾ ਰਹੇ ਹਨ ਕਿ ਕੈਨੇਡਾ, ਅਮਰੀਕਾ ਤੇ ਮੈਕਸੀਕੋ ਵੱਲੋਂ ਨਾਫਟਾ ਡੀਲ ਦੇ ਸੰਬੰਧ ਵਿੱਚ ਜਲਦ ਹੀ ਕੋਈ ਐਲਾਨ ਵੀ ਕੀਤਾ ਜਾ ਸਕਦਾ ਹੈ। ਪਰ ਅਜੇ ਵੀ ਜਦੋਂ ਇਸ ਬਾਬਤ ਉੱਚ ਪੱਧਰੀ ਗੱਲਬਾਤ ਦੀ ਸੰਭਾਵਨਾ ਬਰਕਰਾਰ ਹੈ ਤੇ ਅਮਰੀਕਾ ਦੇ ਰਾਸ਼ਟਰਪਤੀ ਡੋਨਾਲਡ ਟਰੰਪ ਵੱਲੋਂ ਸੀਰੀਆ ਵਿੱਚ ਹੋਏ ਰਸਾਇਣਿਕ ਹਮਲੇ ਲਈ ਜਵਾਬੀ ਕਾਰਵਾਈ ਦੀ ਤਿਆਰੀ ਲਈ ਕਿਤੇ ਬਾਹਰ ਨਾ ਜਾਣ ਦਾ ਫੈਸਲਾ ਕੀਤਾ ਗਿਆ ਤੇ ਅਜਿਹੇ ਵਿੱਚ ਨਾਫਟਾ ਡੀਲ ਬਾਰੇ ਕੋਈ ਵੀ ਐਲਾਨ ਜਾਂ ਕੋਈ ਚੰਗੀ ਖਬਰ ਦੀ ਸੰਭਾਵਨਾ ਘੱਟ ਹੀ ਵਕਾਈ ਵੇਖਦੀ ਹੈ। ਇਸ ਦੀ ਥਾਂ ਉੱਤੇ ਪੈਰੂ ਵਿੱਚ ਹੋਣ ਵਾਲੀ ਵਾਰਤਾ ਵਿੱਚ ਵੈਨੇਜ਼ੁਏਲਾ ਦੀ ਸਿਆਸੀ ਸੰਕਟ ਹਾਵੀ ਰਹਿਣ ਦੀ ਸੰਭਾਵਨਾ ਹੈ, ਜਿੱਥੇ ਰਾਸ਼ਟਰਪਤੀ ਨਿਕੋਲਸ ਮੈਡੂਰੋ ਨੂੰ ਜਮਹੂਰੀ ਸ਼ਾਸਨ ਦੇ ਦਿਖਾਵੇ ਨੂੰ ਛੱਡ ਕੇ ਉਹਨਾਂ ਨਾਲ ਮਤਭੇਦ ਰੱਖਣ ਵਾਲਿਆਂ ਖਿਲਾਫ ਕਾਰਵਾਈ ਕਰਨੀ ਸ਼ੁਰੂ ਕਰ ਦਿੱਤੀ ਹੈ। ਇੱਥੇ ਦੱਸਣਾ ਬਣਦਾ ਹੈ ਕਿ ਕੈਨੇਡਾ ਵੀ ਖੁੱਲ੍ਹ ਕੇ ਮੈਡੂਰੋ ਦੀ ਆਲੋਚਨਾ ਕਰਦਾ ਰਿਹਾ ਤੇ ਪੈਰੂ ਵਿੱਚ ਉਸਦੇ ਫੈਸਲਿਆਂ ਦੀ ਕੀਤੀ ਜਾਣ ਵਾਲੀ ਨਿਖੇਧੀ ਵਿੱਚ ਵੀ ਕੈਨੇਡਾ ਦੇ ਵੱਧ ਚੜ੍ਹ ਕੇ ਹਿੱਸਾ ਲੈਣ ਦੀ ਸੰਭਾਵਨਾ ਹੈ। ਇਸ ਤੋਂ ਇਲਾਵਾ ਟਰੂਡੋ ਪੈਸੀਫਿਕ ਅਲਾਇੰਸ, ਜੋ ਕਿ ਇੱਕ ਟ੍ਰੇਡ ਬਲੌਕ ਹੈ ਤੇ ਜਿਸ ਵਿੱਚ ਚਿਲੀ, ਕੋਲੰਬੀਆ, ਮੈਕਸੀਕੋ ਤੇ ਪੈਰੂ ਸ਼ਾਮਿਲ ਹਨ, ਦੇ ਆਗੂਆਂ ਨਾਲ ਵੀ ਮੁਲਾਕਾਤ ਕਰਨਗੇ। ਇਹਨਾਂ ਸਾਰਿਆਂ ਦੇ ਕੈਨੇਡਾ ਨਾਲ ਫ੍ਰੀ ਟ੍ਰੇਡ ਡੀਲਸ ਹਨ ਤੇ ਨੇੜੇ ਸਿਆਸੀ ਸੰਬੰਧ ਹਨ। ਟਰੂਡੋ ਨੇ ਇਸ ਦੌਰਾਨ ਲੈਟਿਨ ਅਮਰੀਕਾ ਦੇ ਸਭ ਤੋਂ ਵੱਡੇ ਟ੍ਰੇਡਿੰਗ ਬਲੌਕ ਮਾਰਕੇਸਰ, ਜਿਸ ਵਿੱਚ ਬ੍ਰਾਜ਼ੀਲ, ਅਰਜਨਟੀਨਾ ਨਾਲ ਮੁਲਾਕਾਤ ਕਰਨ ਦਾ ਵੀ ਮੌਕਾ ਮਿਲੇਗਾ। ਤੇ ਉਧਰ NDP ਦੇ ਫੈਡਰਲ ਆਗੂ ਜਗਮੀਤ ਸਿੰਘ ਦਾ ਕਹਿਣਾ ਹੈ ਕਿ ਕਿੰਡਰ ਮੋਰਗਨ ਪਾਈਪਲਾਈਨ ਦੇ ਨਿਰਮਾਣ ਲਈ ਫੈਡਰਲ ਸਰਕਾਰ ਵੱਲੋਂ ਕੀਤੀਆਂ ਜਾਣ ਵਾਲੀਆਂ ਤਿੱਖੀਆਂ ਟਿੱਪਣੀਆਂ ਤੇ ਧਮਕੀਆਂ ਕਾਰਨ ਅਲਬਰਟਾ ਤੇ ਬ੍ਰਿਟਿਸ਼ ਕੋਲੰਬੀਆ ਦਰਮਿਆਨ ਖਿੱਚੋਤਾਣ ਕਾਫੀ ਵੱਧ ਗਈ ਹੈ। ਅਲਬਰਟਾ ਤੇ BC ਦਰਮਿਆਨ ਇਸ ਪਾਈਪਲਾਈਨ ਪ੍ਰੋਜੈਕਟ ਨੂੰ ਲੈ ਕੇ ਚੱਲ ਰਹੇ ਸੰਘਰਸ਼ ਉੱਤੇ ਟੈਕਸਾਸ ਸਥਿਤ ਕੰਪਨੀ ਵੱਲੋਂ ਵਿਰਾਮ ਲਾ ਦਿੱਤਾ ਗਿਆ ਹੈ। ਫੈਡਰਲ ਸਰਕਾਰ ਦਾ ਤਰਕ ਹੈ ਕਿ ਇਹ ਮਾਮਲਾ ਕੌਮੀ ਹਿੱਤਾਂ ਵਿੱਚ ਹੈ। ਕਿੰਡਰ ਮੋਰਗਨ ਵੱਲੋਂ ਐਲਾਨ ਕੀਤੇ ਜਾਣ ਤੋਂ ਬਾਅਦ ਕਿ ਉਹ ਟਰਾਂਸ ਮਾਊਂਟੇਨ ਪਾਈਪਲਾਈਨ ਦੇ ਪਸਾਰ ਸੰਬੰਧੀ ਪ੍ਰੋਜੈਕਟ ਉੱਤੇ ਗੈਰ ਲੋੜੀਂਦਾ ਖਰਚਾ ਸਸਪੈਂਡ ਕਰ ਰਹੀ ਹੈ। ਬ੍ਰਿਟਿਸ਼ ਕੋਲੰਬੀਆ ਦੇ ਇਸ ਸੰਬੰਧ ਵਿੱਚ ਵਿਰੋਧ ਨੂੰ ਵੇਖਦਿਆਂ ਫੈਡਰਲ ਸਰਕਾਰ ਦਾ ਕਹਿਣਾ ਹੈ ਕਿ ਉਸ ਪਾਈਪਲਾਈਨ ਦੇ ਨਿਰਮਾਣ ਲਈ ਰੈਗੂਲੇਟਰੀ, ਕਾਨੂੰਨੀ ਤੇ ਵਿੱਤੀ ਬਦਲਾਅ ਨੂੰ ਵਿਚਾਰੇਗੀ। ਬੁੱਧਵਾਰ ਨੂੰ ਹਾਊਸ ਆਫ ਕਾਮਨਸ ਦੇ ਬਾਹਰ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਜਗਮੀਤ ਸਿੰਘ ਨੇ ਆਖਿਆ ਕਿ ਇਸ ਤਰ੍ਹਾਂ ਦੀਆਂ ਟਿੱਪਣੀਆਂ ਨਾਲ ਤਾਂ ਦੋਵੇਂ ਧਿਰਾਂ ਇਕਜੁੱਟ ਨਹੀਂ ਹੋ ਸਕਣਗੀਆਂ, ਸਗੋਂ ਇਸ ਨਾਲ ਐਲਬਰਟਾ ਤੇ ਬ੍ਰਿਟਿਸ਼ ਕੋਲੰਬੀਆ ਵਿਚਕਾਰ ਪਾੜਾ ਹੋਰ ਵਧੇਗਾ। ਦੱਸਣਯੋਗ ਹੈ ਕਿ ਜਗਮੀਤ ਸਿੰਘ ਇਸ ਪਾਈਪਲਾਈਨ ਦੇ ਨਿਰਮਾਣ ਦੇ ਖਿਲਾਫ ਹਨ। ਉਹਨਾਂ ਦਾ ਕਹਿਣਾ ਹੈ ਕਿ ਵਾਤਾਵਰਣ ਦੇ ਮੁਲਾਂਕਣ ਸੰਬੰਧੀ ਪ੍ਰਕਿਰਿਆ ਤੋਂ ਬਾਅਦ ਤਾਂ ਫੈਡਰਲ ਲਿਬਰਲਸ ਨੂੰ ਬ੍ਰਿਟਿਸ਼ ਕੋਲੰਬੀਆ, ਫਰਸਟ ਨੇਸ਼ਨਸ ਤੇ ਐਲਬਰਟਾ ਨੂੰ ਹਦਾਇਤ ਕਰਨੀ ਚਾਹੀਦੀ ਹੈ ਕਿ ਉਹ ਅਧਿਕਾਰ ਖੇਤਰ ਦੇ ਸੰਬੰਧ ਵਿੱਚ ਸੁਪਰੀਮ ਕੋਰਟ ਆਫ ਕੈਨੇਡਾ ਤੋਂ ਸਹੀ ਸੇਧ ਲੈਣ। In recent days, we have seen some pretty heated remarks from the Liberal government after the Kinder Morgan announcement. These comments do not serve to unite. Instead, they are driving a wedge between Albertans and British Columbians. They're not helping the environment, the economy, or our federation. Let's be clear. Let's be absolutely clear. The Liberal government created this mess. If they had fulfilled their promise to overhaul the environmental review and the approval process, we would not be in this situation today. The Harper NEB approval process is widely seen as a sham, rigged towards oil and gas companies and against First Nations and Canadians. There are very few people outside the former Conservative government who believe the Harper process was legitimate. The Harper process refused to hear from many First Nations, also refused to hear some hard scientific evidence. The review even refused to hear evidence about the impacts
of diluted bitumen oil spills. Canadians have real concerns. People along the coast are worried about what an oil spill would mean for their communities and their livelihoods. Canadians are concerned about the growing impacts of climate change. Indigenous communities, Indigenous peoples are deeply concerned about a government that continues to dismiss and ignore their land and their history, despite its recent commitment to a nation-to-nation relationship and to respect Indigenous rights. The Liberals agreed that the Harper process was rigged and unfair. But when they became government, they approved this pipeline through the flawed process created by Stephen Harper. They broke their promise. ਤੇ ਦੇਸ਼ ਵਿੱਚ ਕਿੰਡਰ ਮੋਰਗਨ ਟਰਾਂਸ ਪਾਈਪਲਾਈਨ ਦੇ ਮੁੱਦੇ ਤੇ ਭਖ ਰਹੀ ਸਿਆਸਤ ਵਿੱਚ ਜਿੱਥੇ ਐਨਡੀਪੀ ਆਗੂ ਜਗਮੀਤ ਸਿੰਘ ਨੇ ਲਿਬਰਲਸ ਤੇ ਨਿਸ਼ਾਨਾ ਬੰਨਿਆ, ਉੱਥੇ ਹੀ ਦੇਸ਼ ਦੇ ਵਿੱਤ ਮੰਤਰੀ ਬਿਲ ਮੋਰਨੀਓ ਨੇ ਵੀ ਬਿਆਨ ਜਾਰੀ ਕਰ ਆਪਣੀ ਪਾਰਟੀ ਵੱਲੋਂ ਸਫਾਈ ਪੇਸ਼ ਕੀਤੀ ਹੈ। ਵਿੱਤ ਮੰਤਰੀ ਬਿਲ ਮੋਰਨੀਓ ਦਾ ਕਹਿਣਾ ਹੈ ਕਿ ਉਹ ਇਸ ਮੁੱਦੇ ਨੂੰ ਲੈ ਕੇ ਗੰਭੀਰ ਹਨ ਤੇ ਲਗਾਤਾਰ ਐਲਬਰਟਾ ਤੇ ਬ੍ਰਿਟਿਸ਼ ਕੋਲੰਬੀਆ ਦੀਆਂ ਸਰਕਾਰਾਂ ਨਾਲ ਗੱਲਬਾਤ ਕਰ ਰਹੇ ਹਨ। ਇਸ ਮੁੱਦੇ ਨੂੰ ਛੇਤੀ ਹੀ ਨਜਿੱਠ ਲਿਆ ਜਾਵੇਗਾ। Well, let me start by saying again, as I did yesterday, that the federal cabinet met to talk about the Trans Mountain expansion and to confirm our absolute resolve to getting this project done. We know it's in the best interests of Canadians. We know it creates jobs. We know that it has a big impact on our economy. So we are looking to make sure that that absolutely moves forward. I had a good meeting today with Premier Notley of Alberta, talking about our collective view that we need to move forward on this project of national importance. She said to me, as I expected her to say, that we need to move forward in short order. And what I confirmed to her is that we are working using all the tools at our disposal to make sure that we move forward in short order to absolutely ensure that this project goes forward. We have said pretty clearly that we are looking at all tools at our disposal, legal, regulatory, financial, to make sure this project goes forward. We have been in communication with Kinder Morgan. The Trans Mountain expansion, of course, is critically important to them as well. And that discussion is one that, of course, I will leave to be one between us and them, and really not going to negotiate with media, but say that we will be looking towards all vehicles to ensure that the project gets done. ਤੇ ਓਨਟਾਰੀਓ ਵਿੱਚ 2017 ਦੌਰਾਨ ਸੜਕ ਹਾਦਸਿਆਂ ਵਿੱਚ 343 ਲੋਕਾਂ ਦੀ ਮੌਤ ਹੋ ਗਈ, ਜੋ ਕਿ ਪਿਛਲੇ 5 ਸਾਲਾਂ ਦਾ ਸਭ ਤੋਂ ਉੱਚਾ ਆંકੜਾ ਦੱਸਿਆ ਜਾ ਰਿਹਾ ਹੈ। ਓਨਟਾਰੀਓ ਪ੍ਰੋਵਿੰਸ਼ੀਅਲ ਪੁਲਿਸ ਨੇ ਕਿਹਾ ਕਿ ਹਾਦਸਿਆਂ ਦੌਰਾਨ ਹੋਈਆਂ ਜ਼ਿਆਦਾਤਰ ਮੌਤਾਂ ਨੂੰ ਰੋਕਿਆ ਜਾ ਸਕਦਾ ਸੀ ਤੇ ਡਰਾਈਵਰਸ ਦੇ ਗੈਰ ਜ਼ਿੰਮੇਦਾਰ ਰਵੱਈਏ ਯਾਨੀ ਕਿ ਨੁਕਸਾਨ ਦਾ ਵੱਡਾ ਕਾਰਨ ਬਣਿਆ। ਪੁਲਿਸ ਦਾ ਕਹਿਣਾ ਹੈ ਕਿ 51 ਲੋਕਾਂ ਦੀ ਮੌਤ ਕਮਰਸ਼ੀਅਲ ਟਰਾਂਸਪੋਰਟ ਟਰੱਕਸ ਦੀ ਸ਼ਮੂਲੀਅਤ ਵਾਲੇ ਹਾਦਸਿਆਂ ਵਿੱਚ ਹੋਈ, ਜਦਕਿ 48 ਹੋਰ ਮੋਟਰਸਾਈਕਲ ਸਵਾਰਾਂ ਦੀ ਮੌਤ ਵੀ ਸੜਕ ਹਾਦਸਿਆਂ ਵਿੱਚ ਹੋਈ ਹੈ। ਸਨੋਮੋਬਾਈਲ ਹਾਦਸਿਆਂ ਵਿੱਚ 29 ਲੋਕ ਮਾਰੇ ਗਏ ਤੇ ਇਹ ਵੀ ਆਪਣੇ ਆਪ ਵਿੱਚ ਇੱਕ ਵੱਡਾ ਰਿਕਾਰਡ ਹੈ। ਪੁਲਿਸ ਨੇ ਦੱਸਿਆ ਕਿ 2016 ਦੌਰਾਨ 307 ਲੋਕ ਹਾਦਸਿਆਂ ਦੀ ਭੇਂਟ ਚੜੇ ਸਨ, ਪਰ ਪਿਛਲੇ ਸਾਲ ਹੱਦ ਤੋਂ ਜ਼ਿਆਦਾ ਤੇਜ਼ ਰਫ਼ਤਾਰ, ਸੰਤੁਲਨ ਗਵਾਉਣ ਤੇ ਡਰਾਈਵਰਸ ਦੀ ਬੇਧਿਆਨੀ ਕਾਰਨ ਜ਼ਿਆਦਾ ਹਾਦਸੇ ਵਾਪਰੇ ਸਨ। ਕਈ ਮਾਮਲਿਆਂ ਵਿੱਚ ਚਾਲਕਾਂ ਨੇ ਸੀਟ ਬੈਲਟ ਵੀ ਨਹੀਂ ਲਾਈ ਹੋਈ ਸੀ। ਓਨਟਾਰੀਓ ਪ੍ਰੋਵਿੰਸ਼ੀਅਲ ਪੁਲਿਸ ਦੇ ਕਮਿਸ਼ਨਰ ਜੇਵੀ ਹਾਕਸ ਨੇ ਤਾਜ਼ਾ ਆંકੜਿਆਂ ਤੇ ਅਫਸੋਸ ਵਿਅਕਤ ਕੀਤਾ ਹੈ। ਉਹਨਾਂ ਕਿਹਾ ਕਿ ਹਰ ਸਾਲ ਸੜਕ ਹਾਦਸਿਆਂ ਕਾਰਨ ਮੌਤਾਂ ਹੁੰਦੀਆਂ ਹਨ, ਪਰ ਜ਼ਿਆਦਾਤਰ ਹਾਦਸਿਆਂ ਨੂੰ ਰੋਕਣਾ ਸੰਭਵ ਹੁੰਦਾ ਹੈ। ਡਰਾਈਵਰਸ ਦੀ ਲਾਪਰਵਾਹੀ ਜ਼ਿਆਦਾਤਰ ਹਾਦਸਿਆਂ ਦਾ ਕਾਰਨ ਬਣਦੀ ਹੈ। ਓਨਟਾਰੀਓ ਵਿੱਚ ਵਾਪਰੇ ਦਰਦਨਾਕ ਹਾਦਸਿਆਂ ਵਿੱਚ ਉਹ ਹਾਦਸਾ ਵੀ ਸ਼ਾਮਲ ਹੈ ਜਿੱਥੇ ਤੇਲ ਦੇ ਟੈਂਕਰ ਨੂੰ ਅੱਗ ਲੱਗਣ ਪਿੱਛੋਂ ਧਮਾਕਾ ਹੋ ਗਿਆ ਤੇ ਕਈ ਗੱਡੀਆਂ ਇਸ ਦੀ ਲਪੇਟ ਵਿੱਚ ਆ ਗਈਆਂ। ਪੁਲਿਸ ਵੱਲੋਂ ਲਗਾਤਾਰ ਹਾਈਵੇ ਤੇ ਆਉਣ ਜਾਣ ਵਾਲੇ ਲੋਕਾਂ ਨੂੰ ਹਦਾਇਤਾਂ ਜਾਰੀ ਕੀਤੀਆਂ ਗਈਆਂ ਹਨ, ਪਰ ਕੁਝ ਬੇਧਿਆਨੇ ਡਰਾਈਵਰ ਨਾ ਖੁਦ ਹਾਦਸੇ ਦਾ ਸ਼ਿਕਾਰ ਹੁੰਦੇ ਹਨ ਬਲਕਿ ਹੋਰਨਾਂ ਦੀਆਂ ਜਾਨਾਂ ਵੀ ਖਤਰੇ ਵਿੱਚ ਪਾ ਦਿੰਦੇ ਹਨ। ਇਸ ਦੇ ਨਾਲ ਹੀ ਬੁਲੇਟਿਨ 'ਚ ਵੇਲਾ ਹੋ ਚਲਾ ਇੱਕ ਛੋਟੀ ਜਿਹੀ ਬ੍ਰੇਕ ਲੈਣ ਦਾ। ਬ੍ਰੇਕ ਤੋਂ ਬਾਅਦ ਛੇਤੀ ਲੌਟਦੇ ਹਾਂ, ਤੁਸੀਂ ਬਣੇ ਰਹੋ ਸਾਡੇ ਨਾਲ।